हाँ जी सत श्री अकाल जी सारिआं नूं। अज असीं तुहाडे लई लै के आए जी, तुसीं पहलां वी देखिआ होणा यूट्यूब दे उत्ते ट्रैक्टर इह लेलैंड दी चासी, सारा इंजन लेलैंड दा, ते कुछ वी चीज़ इहदे च बदलाव नहीं कीता गिआ होइआ, ते 150 हॉर्स पावर दा इंजन आ, स्टैंडर्ड 61 PS नाम आ इहदा, स्टैंडर्ड वाल्यां ने वल्लों तैयार कीता गिआ इह। हर एक चीज़, हर एक पार्ट की नॉलेज तुहानूं हर एक चीज़ बारे दस्सांगे, जानकारी देवांगे। तुसीं देख सकदे हो ट्रैक्टर, मतलब हर एक चीज़ आ जिहड़ी भी लेलैंड दी ला के तैयार किया गया। 950 दे फ्रंट वाले टायर ने, एक्सल वगैरह सारे लगे हुए ने, तुसीं सारा देख सकदे हो इहदे विच। जिहड़े मगरले टायर ने 1328 दे टायर ने, जिहड़े बैक वाले डबल डबल टायर लगे हुए ने, 13 दे कल्टीवेटर ने जिहड़े पाए ने, जिन्हां ते तुहानूं परफॉर्मेंस दिखाउणी आ। हर एक चीज़ डिस्ट्रीब्यूटर वगैरह हर एक चीज़ जड़ी बहुत हैवी आ, 150 हॉर्स पावर का जिहड़ा ट्रैक्टर है, तुसी देख सकते हो कि ये उन्हां वास्ते आ, छोटे जिमीदार वास्ते ये कामयाब नहीं हैगा, क्योंकि छोटे जिमीदार जिन्हां ने बड़े इंप्लीमेंट खिंचने ने, बड़े इंप्लीमेंट जिन्हां तों कम लैना है, उन्हां वास्ते पूरा परफेक्ट ट्रैक्टर है। क्योंकि जिहड़े बाई जी होणा ना, भी आपां गल्लबात करवावांगे, ये भी 150-200 किले की खेती करते हैं, तो यह यूज़ करते हैं, जां किसी ने रेता ढोना जां कुछ भी करना, भी इंप्लीमेंट वास्ते है सारा कुछ, यह छोटे किसान वास्ते तो होर बहुत छोटे ट्रैक्टर ने। तो यदी कीमत भी वाजब रखी गई है, थोड़ा सारा नंबर वगैरह सारा बोल देंगे, फर्म बारे दस देंगे, हर एक चीज़ बारे थोड़ा जानकारी देवे। ये पहले तुम ट्रैक्टर देखो, बहुत वधिया अजूबा आ कहने का भाव, बहुत तगड़ा ट्रैक्टर। हाँ जी, हुण आपां वीर जी हुणां नाल गलबात भी करते हैं, तो पुछते हैं सारा। हाँ जी भाई जी, सत श्री अकाल जी। सत श्री अकाल जी। की नाम है जी अपना? मेरा नाम नछत्र सिंह गिल जी। नछत्र सिंह गिल जी, इहदा जिहड़ा ट्रैक्टर आपां, की नाम है ट्रैक्टर दा, किहड़ा इंजन आ, ते किहड़े जिले दे विच तैयार कीता गया है, उहदे बारे सानूं जानकारी दिओ। सब तो पहला बी आप स्टैंडर्ड एग्रीकल्चर वर्क्स बरनाला हंडिया नाम की जगह। हाँ जी हाँ जी, तो बरनाला पंजाब दे विच आपां लाइव हैं। ठीक है जी। जिहड़ा अपना यह ट्रैक्टर है, इहदा नाम है BS स्टैंडर्ड 6.150। ठीक है जी। BS दा मतलब बरविंदर सिंह, अपने जिहड़े MD साहब ने, ठीक है, नाम दे फर्स्ट इनिशियल। हाँ जी। स्टैंडर्ड अपनी फर्म है, स्टैंडर्ड एग्रीकल्चर वर्क्स। ठीक है जी। 6 मतलब 6 सिलेंडर, 150 मतलब 150 हॉर्स पावर, 150 हॉर्स पावर का ट्रैक्टर है। तो इंजन वगैरह सारा ये लेलैंड का, चासी वगैरह सारा कुछ, इंजन गेयरबॉक्स सस्पेंशन सैटअप एग्जॉस्ट वगैरह आप ला लिया, A-Z चीज़ा ने जिहड़ियां वो अशोक लेलैंड, अशोक लेलैंड दियां ने। मैनू ये दसो भी जिवें कोई छोटी जिहड़ी खेती करन वाले मतलब जिमीदार भरा ने अपने, ज़्यादातर ये बेनीफिशियल हैगा आ वड्डी खेती करन वास्ते, क्योंकि ਉਦਾਂ ਦੇ ਇੰਪਲੀਮੈਂਟ ਪੈਣੇ ਨੇ, ਕਿਉਂਕਿ ਛੋਟੇ ਕਿਸਾਨ ਵਾਸਤੇ ਤਾਂ ਛੋਟੇ ਟਰੈਕਟਰ ਬਹੁਤ ਤਰ੍ਹਾਂ ਦੇ ਆਉਂਦੇ ਨੇ। ਅਤੇ ਕੀ ਇਹਦੇ 'ਚ ਫਾਇਦਾ ਹੋਊਗਾ ਜੇ 4-wheel ਡਰਾਈਵ ਦੇ ਵਿੱਚ ਟਰੈਕਟਰ ਬਹੁਤ ਆਉਂਦੇ ਨੇ ਬਾਜ਼ਾਰ ਦੇ ਵਿੱਚ, ਬਹੁਤ ਚੋਇਸ ਆ, ਕਿਸਾਨ ਇਹੀ ਟਰੈਕਟਰ ਕਿਉਂ ਲਵੇ? ਅੱਛਾ ਜੀ, ਉਹਦੇ 2 ਰੀਜ਼ਨ ਆ ਵੀਰੇ ਲੈਣ ਦੇ, ਵੀ ਆਪਾਂ ਮੰਨ ਕੇ ਚੱਲੋ ਜਾਂ ਕੰਸਿਡਰ ਕਰਨ ਦੇ ਵਿੱਚ ਐਵੇਂ ਆ। ਹਾਂਜੀ, ਕਿ ਜ਼ਰੂਰੀ ਨਹੀਂ ਹੁੰਦਾ ਹਰੇਕ ਕਿਸਾਨ ਦਾ ਕੰਮ ਸਿਰਫ ਇਕੱਲੇ ਖੇਤੀ ਤੱਕ ਸੀਮਤ ਹੁੰਦਾ, ਖੇਤੀ ਤੱਕ ਜੀ। ਕਈ ਲੋਕ ਜਿਵੇਂ ਆਪਾਂ ਗੰਨੇ ਬੀਜਦੇ ਹਾਂ, ਹਾਂਜੀ ਠੀਕ ਹੈ, ਉਹਨੂੰ ਲੈ ਕੇ ਜਾਂਦੇ ਹਾਂ, ਭੂੰਗਾ ਵਾਲੀਆਂ ਟਰਾਲੀਆਂ ਜਿਵੇਂ ਜੋ ਤੂੜੀ ਹੁੰਦੀ ਆ ਉਹਨੂੰ ਦੂਰ ਲੈ ਕੇ ਜਾਣ ਦਾ ਕੰਮ ਕਰਦੇ, ਜਾਂ ਰੇਤੇ ਵਾਲੀਆਂ ਟਰਾਲੀਆਂ ਚਲਾਉਂਦੇ ਆ। ਹਾਂਜੀ, ਪੂਲਿੰਗ ਦਾ ਕੰਮ ਉੱਥੇ ਕੰਮ ਆਉਂਦਾ। ਹੁਣ ਜਿਵੇਂ ਆਪਾਂ ਕਹੀਏ ਵੀ ਛੋਟਾ ਕਿਸਾਨ ਹੈ, ਛੋਟੇ ਕਿਸਾਨ ਦਾ ਕੰਮ 30-35 ਹੌਸ ਪਾਵਰ 40 ਹੌਸ ਪਾਵਰ ਵੀ ਸਾਰ ਰਿਹਾ, ਤਾਂ ਉਹਨੇ ਤਾਂ ਇਹ ਲਾਈਕ ਕੰਸਿਡਰ ਵੀ ਕਿਉਂ ਕਰਨਾ? ਸਹੀ ਗੱਲ, 1 ਏਕੜ ਦੀ 4 ਏਕੜ ਦੀ ਖੇਤੀ ਕਰਨੀ, ਉਹਦੇ ਲਈ ਏਡੇ ਵੱਡੇ ਟਰੈਕਟਰ ਦਾ ਕੰਮ ਕੋਈ ਜ਼ਰੂਰਤ ਨਹੀਂ ਹੈ। ਜਿਹੜੇ ਬੰਦੇ ਕੋਲ ਵੱਡਾ ਫਾਰਮ ਹੈ, ਹਾਂਜੀ, ਉਹ ਬੰਦੇ ਨੂੰ ਇਹਦਾ ਕੰਸਿਡਰ ਕਰਨ ਦਾ ਫਾਇਦਾ ਇਹ ਹੈ ਵੀਰ ਕਿ ਇੱਕ ਤਾਂ ਇਹਦੀ ਫਿਊਲ ਕੰਜ਼ਪਸ਼ਨ ਹੈ ਜਿਹੜੀ ਆਮ ਟਰੈਕਟਰ ਤੋਂ ਘੱਟ ਹੋਊਗੀ, ਵੱਧ ਨਹੀਂ ਹੋਊਗੀ। ਕਿੰਨੀ, ਮੈਨੂੰ ਇੱਦਾਂ ਦੱਸੋ ਵੀ, ਮੰਨ ਲਓ ਜੇ ਆਪਾਂ ਕੀਲਾ ਇੱਕ ਵਾਹੁਣਾ, ਕਿੰਨੇ ਸਮੇਂ ਦੇ ਵਿੱਚ ਕੀਲਾ ਵਾਹ ਦਿੰਦਾ ਆ? ਜਿਹੜੀ ਇਹਦੀ ਐਵਰੇਜ ਕੱਢੀ ਗਈ ਹੈ ਉਹ ਅਸੀਂ ਘੰਟਿਆਂ ਦੇ ਅਕੋਰਡਿੰਗ ਕੱਢੀ ਹੈ, ਘੰਟੇ ਦੇ ਵਿੱਚ ਇਹ ਤੁਸੀਂ 5.5 ਤੋਂ 6.5 ਲੀਟਰ ਖਾਊਗਾ, ਡਿਪੈਂਡ ਕਰਦਾ ਤੁਹਾਡੇ ਡਰਾਈਵਿੰਗ ਸਟਾਈਲ ਦੇ ਉੱਤੇ, 3 ਤੋਂ 3.25 ਕਿੱਲੇ 3.5 ਵੀ ਘੰਟੇ ਦੇ ਬਾਅਦ। ਠੀਕ ਹੈ ਜੀ, ਅਤੇ ਕਿਹੜੇ ਕਿਹੜੇ ਇੰਪਲੀਮੈਂਟ ਪਾਇਆ ਤੁਸੀਂ ਹੁਣ ਤੱਕ ਇਹਦੇ ਪਿੱਛੇ? ਹੁਣ ਤੱਕ ਅਸੀਂ ਭਾਰੀਆਂ ਤੋਂ ਭਾਰੀਆਂ ਟਰਾਲੀਆਂ ਖਿੱਚੀਆਂ। ਠੀਕ ਹੈ ਜੀ। ਹਲ ਪਾ ਕੇ ਦੇਖਿਆ 13, ਕਿਉਂਕਿ ਘਰੇ 13 ਹੀ ਸੀਗੇ, ਇਹਨਾਂ ਨੂੰ ਤਾਂ ਇਹਨੇ ਮਰੋੜ ਤਾਂ ਤੁਸੀਂ ਦੇਖ ਸਕਦੇ ਹੋ, ਇਹ ਬੈਂਡ ਹੋਏ ਪਏ ਨੇ। ਹਾਂਜੀ ਹਾਂਜੀ, ਅਤੇ ਪਲੱਸ ਅਸੀਂ ਸੁਪਰ ਸੀਡਰ ਹੁੰਦਾ ਜਿਵੇਂ ਉਵੇਂ ਰੋਟਾਵੀਟਰ ਸੀਗਾ, ਰੋਟਾਵੀਟਰ ਪਾ ਕੇ ਵੇਖੇ 7 ਫੁੱਟ। ਠੀਕ ਹੈ ਜੀ। ਪ੍ਰੋਪਰ A-Z ਜਿਵੇਂ ਆਪਾਂ ਕਹਿੰਦੇ ਹਾਂ ਕਿ 1.5 ਕਿਲੋਮੀਟਰ ਦੀ ਮਿਨੀਮਮ ਸਪੀਡ ਹੈ। ਠੀਕ ਹੈ ਜੀ। ਸੁਪਰ ਸੀਡਰ ਜਾਂ ਰੋਟਾਵੀਟਰ ਦੀ ਆਪਾਂ ਕਹਿੰਦੇ ਵੀ ਸਫਾਈ ਹੈ ਪਿੱਛੇ, ਉਹ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੇ। ਕਿੰਨੇ RPM ਤੇ ਕਿੰਨੀ ਸਪੀਡ ਤੱਕ ਜਾ ਸਕਦਾ ਹੈ? ਤੁਸੀਂ ਇਹ ਮੰਨ ਕੇ ਚੱਲੋ ਵੀਰੇ ਪਹਿਲੇ ਲੋਅ ਦੇ ਵਿੱਚ
ਮਿਨੀਮਮ ਜੇ ਆਪਾਂ ਗੱਲ ਕਰਦੇ ਆ ਤਾਂ ਇਹਦੀ 1.5 ਕਿਲੋਮੀਟਰ ਦੀ ਸਪੀਡ ਹੈ। ਠੀਕ ਹੈ ਜੀ। ਜਿਹੜੀ ਇਹਦੀ ਟੋਪ ਸਪੀਡ ਦੀ ਆਪਾਂ ਗੱਲ ਕਰੀਏ ਔਨ ਰੋਡ ਹੈ ਜਿਹੜੀ ਉਹ 75 ਕਿਲੋਮੀਟਰ ਤੱਕ ਚੱਲ ਜਾਂਦਾ। ਜੇ ਆਪਾਂ 2000 RPM ਤੇ ਗੱਲ ਕਰੀਏ ਤਾਂ ਵੀ ਇਹ 60 ਤੋਂ 62 ਦੀ ਸਪੀਡ ਤੇ ਰਹਿੰਦਾ। 60 ਤੋਂ 62 ਦੀ ਸਪੀਡ ਤੇ ਰਹਿੰਦਾ। ਤੇ ਜੇ ਆਉਂਦਾ ਟੂ ਵੀਲ ਡਰਾਈਵ ਦੇ ਵਿੱਚ ਤੇ ਜਿਹੜੀਆਂ ਬ੍ਰੇਕਾਂ ਇਹਦੀਆਂ ਚਾਰੇ ਚੱਕਿਆਂ ਦੀਆਂ ਚਾਰੇ ਬ੍ਰੇਕਾਂ ਕੰਮ ਕਰਦੀਆਂ ਨੇ। ਟੂ ਵੀਲ ਡਰਾਈਵ ਰੱਖਣ ਦਾ ਵੀ ਰੀਜ਼ਨ ਇਹ ਬਣਿਆ ਕਿਉਂਕਿ ਆਲਰੇਡੀ 40 ਕੁਇੰਟਲ ਦਾ ਟਰੈਕਟਰ ਹੈ। ਠੀਕ ਹੈ ਜੀ। ਠੀਕ ਹੈ। ਇਹਦੇ ਵਿੱਚ ਜਿਹੜਾ ਲੋ ਤੇ ਹਾਈ ਗੇਅਰ ਬੌਕਸ ਆਪਾਂ ਲਾਇਆ ਉਹਦੇ ਨਾਲ ਇਹਦੀ ਪਰਫਾਰਮੈਂਸ ਇੰਨੀ ਕੁ ਵਧੀਆ ਬਣ ਗਈ ਕਿ ਸਟਕ ਹੋਣ ਦੇ ਚਾਂਸਸ ਮੰਨ ਕੇ ਚੱਲੋ ਕਿ ਨੈਕਸਟ ਟੂ ਇੰਪੋਸੀਬਲ ਹੀ ਹੈ। ਠੀਕ ਹੈ ਜੀ। ਫਿਰ ਜੇ ਆਪਾਂ ਮੰਨ ਕੇ ਚੱਲੀਏ ਕਿ ਇਹਦੇ ਵਿੱਚ ਆਪਾਂ ਅੱਜ ਤੱਕ ਜਿੰਨਾ ਯੂਜ਼ ਕੀਤਾ ਹੈ ਅਸੀਂ ਹੁਣ ਖੇਤ ਦੇ ਵਿੱਚ ਕੱਦੂ ਜਿਵੇਂ ਪਕੇ ਨਾ ਉਹ ਕਰਦੇ ਹਾਂ ਕੋਈ ਕੰਪਲੇਂਟ ਨਹੀਂ ਹੈਗੀ। ਠੀਕ ਹੈ ਜੀ। ਤੇ ਕਮਾਣੀਆਂ ਵਗੈਰਾ ਸਾਰੀਆਂ ਲਾਈਆਂ, ਸਾਰੀ ਚੀਜ਼ ਹੈਵੀ ਦਿੱਤੀ ਗਈ ਆ। ਹਾਂਜੀ। ਕਮਾਣੀਆਂ ਦਾ ਵੀ ਰੇਸ ਗਾ ਕਿ ਇੱਕ ਤੇ ਤਾਂ ਵਜਨ ਬਹੁਤ ਜ਼ਿਆਦਾ ਹੋ ਗਿਆ। ਹਾਂਜੀ। ਉਹਦੇ ਕਰਕੇ ਫਿਰ ਜਿਹੜਾ ਕਿੰਗ ਪਿੰਨ ਵਾਲਾ ਹਿੱਸਾ ਉਹਦੀ ਰਿਲਾਇਬਿਲਟੀ ਤੇ ਥੋੜਾ ਡਾਊਟ ਹੋ ਜਾਂਦਾ ਕਿ ਕੱਲ ਨੂੰ ਇਨ ਫਿਊਚਰ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਠੀਕ ਹੈ ਜੀ। ਇਹ ਕਿ ਜਦੋਂ ਆਪਾਂ ਹੈਵੀ ਲੋਡ ਖਿੱਚਦੇ ਆ ਹਾਂਜੀ ਅੱਗੇ ਉੱਠ ਕੇ ਥੱਲੇ ਵੱਜਦਾ ਕਈ ਵਾਰ। ਠੀਕ ਹੈ ਜੀ। ਇਹ ਤਾਂ ਬਹੁਤ ਰੇਅਰ ਆ ਵੀ ਉੱਠੇ, ਪਰ ਕਦੇ ਵੀ ਚਲੋ ਮੰਨ ਕੇ ਚਲੋ ਤਾਂ ਫਿਰ ਤਾਂ ਵਜਨ ਵੀ ਉਹਨਾਂ ਜ਼ੋਰ ਦੀ ਵੱਜਣਾ। ਠੀਕ ਹੈ ਜੀ। ਤਾਂ ਕਰਕੇ ਸਾਨੂੰ ਰਿਲਾਇਬਿਲਟੀ ਚਾਹੀਦੀ ਸੀ ਵੀ ਔਨ ਰੋਡ ਆ ਜਿਹੜਾ ਇਹ ਬਹੁਤ ਜੰਮ ਕੇ ਚੱਲਦਾ। ਠੀਕ ਹੈ ਜੀ। ਹੁਣ ਤੁਸੀਂ ਖੇਤ ਦੇ ਵਿੱਚ ਵੀ ਹੁਣ ਤੁਸੀਂ ਇਹਦੂ ਜਿਹੜਾ ਅਗਲਾ ਸ਼ਾਟ ਲਾਓਗੇ ਹਾਂਜੀ ਪਰ ਬਹਿ ਕੇ ਚਲਾ ਜਾਓ ਚਲਾਵਾਂਗੇ ਆਪਾਂ ਉਦੋਂ ਬਹਿ ਕੇ ਦੇਖਿਓ ਇਹ ਖੇਤ ਦੇ ਵਿੱਚ ਵੀ ਇੰਨਾ ਕੰਫਰਟੇਬਲ ਹੈ ਜਿੰਨੇ ਆਮ ਟਰੈਕਟਰ ਰੋਡ ਤੇ ਵੀ ਨਹੀਂ ਰਹਿੰਦੇ। ਠੀਕ ਹੈ ਜੀ। ਕੋਈ ਨਹੀਂ ਆਪਾਂ ਇਹਨਾਂ ਦੀ ਪਰਫਾਰਮੈਂਸ ਦੇਖਾਂਗੇ। 13 ਦੇ ਕਲਟੀਵੇਟਰ ਆਪਾਂ ਪਾਏ ਹੋਏ ਨੇ ਮਗਰ ਤੇ ਪਰਫਾਰਮੈਂਸ ਦੇਖਦੇ ਆ ਇਹਦੀ ਜਿਹੜਾ ਆਹ ਸਿਸਟਮ ਲੱਗਿਆ ਹੈ ਇਹ ਸਾਰਾ ਲਿਫਟ ਵਾਲਾ ਮਤਲਬ ਜਿਹੜਾ ਤੁਸੀਂ ਇਹਦੇ ਤੋਂ ਆਪਾਂ ਲਿਫਟ ਅਪ ਡਾਊਨ ਹਾਂਜੀ ਸਿੰਪਲ ਮਕੈਨਿਜ਼ਮ ਆ ਵੀਰ ਕੋਈ ਜ਼ਿਆਦਾ ਅਲਟਰੇਸ਼ਨ ਨਹੀਂ ਆ। ਹਾਂਜੀ ਹਾਂਜੀ। ਆਹ ਆਪਾਂ ਹਾਈ ਲੋ ਗੇਅਰ ਬੌਕਸ ਤੇ ਲਏ ਲਿਆ। ਠੀਕ ਹੈ ਜੀ। ਜਿਹੜੇ ਅੱਗੇ ਗੇਅਰ ਨੇ ਉਹ ਜਿਵੇਂ ਆਪਾਂ ਅਸ਼ੋਕ ਲੈਂਡ ਦੇ ਵਿੱਚ ਆਉਂਦੇ ਆ ਉਹੀ ਨਾਰਮਲ ਗੇਅਰ ਹੈ। ਠੀਕ ਹੈ ਜੀ। ਉਹਦੇ ਬਾਅਦ ਉੱਧਰ PTO ਵਾਲਾ ਗੇਅਰ ਬੌਕਸ ਲਾਇਆ ਆਪਾਂ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਉੱਪਰ ਆ ਦਿਓ। ਠੀਕ ਹੈ ਜੀ। ਚਲੋ ਸਪੇਸ ਦਾ ਕੋਈ ਇਸ਼ੂ ਨਹੀਂ ਆ 24 ਵੋਲਟ ਸਿਸਟਮ ਦੇ ਉੱਪਰ ਰਨ ਕਰਦਾ ਹੈ ਜਿਵੇਂ ਆਪਣੇ ਅਸ਼ੋਕ ਲੇਲੈਂਡ ਦੇ ਸਾਰੇ ਇੰਜਨ ਆਪਾਂ ਕਹਿੰਦੇ ਵੀ ਹੁੰਦੇ ਨੇ। ਠੀਕ ਹੈ ਜੀ। ਆਹ ਜਿਹੜਾ ਆਪਣਾ ਮੇਨ ਗੇਅਰ ਬੌਕਸ ਹੋ ਗਿਆ ਗੇਅਰ ਹੋ ਗਿਆ ਲੀਵਰ ਹੈ ਇਹ PTO ਵਾਲਾ ਹੋ ਗਿਆ ਵੀਰ ਜੀ। ਹਾਂਜੀ। ਇੱਥੋਂ ਆਪਾਂ ਹੈਂਡ ਬ੍ਰੇਕ ਕਹਿ ਲਓ ਜਾਂ ਜਦੋਂ ਪ੍ਰੈਸ਼ਰ ਬਣ ਜਾਂਦਾ ਯੂਨੋ ਉਦੋਂ ਬਾਅਦ ਹੀ ਇਹਨੇ ਰਨ ਕਰਨਾ ਇੱਧਰ ਕਲੱਚ ਹੋ ਗਿਆ ਬ੍ਰੇਕ ਹੋ ਗਈ ਤੇ ਰੇਸ ਹੋ ਗਈ ਬਸ। ਠੀਕ ਹੈ। ਬਿਲਕੁਲ ਸਿੰਪਲ ਇੱਧਰ ਹੱਥ ਵਾਲੀ ਰੇਸ ਕਰਤੀ ਆਪਾਂ ਬਿਲਕੁਲ ਸਿੰਪਲ ਮਕੈਨਿਜ਼ਮ। ਚਲੋ ਠੀਕ ਹੈ ਜੀ ਫਿਰ ਅਸੀਂ ਪਰਫਾਰਮੈਂਸ ਦੇਖਾਂਗੇ ਹੁਣ ਤੁਸੀਂ ਸਾਨੂੰ ਚਲਾ ਕੇ ਦਿਖਾਇਓ। ਜ਼ਰੂਰ ਵੀਰੇ। ਠੀਕ ਹੈ ਜੀ। ਟਰੈਕਟਰ ਦੀ ਆਵਾਜ਼ ਟਰੈਕਟਰ ਦਾ ਤੋਰਾ ਤੁਸੀਂ ਦੇਖ ਸਕਦੇ ਹੋ ਕਿਉਂਕਿ ਜਿਸ ਤਰ੍ਹਾਂ ਦੀ ਪਾਵਰ ਆ ਹੌਸ ਪਾਵਰ ਆ ਟਰੈਕਟਰ ਦੀ ਜਾਂ ਜਿਸ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਉਸੇ ਤਰ੍ਹਾਂ ਦਾ ਕੰਮ ਵੀ ਆ ਕੋਈ ਦਬਾਅ ਨਹੀਂ ਕਿਉਂਕਿ ਜਿਹੜੇ 13 ਦੇ ਹਲ ਨੇ ਉਹ ਵੀ ਭੋਰਾ ਕੁ ਲੱਗਦੇ ਨੇ ਟਰੈਕਟਰ ਦੇ ਮੂਹਰੇ। ਜ਼ਮੀਨ ਦੇਖੋ ਤੁਸੀਂ ਕਿੰਨੇ ਕਿੰਨੇ ਡੂੰਘੇ ਹਲ ਗਏ ਹੋਏ ਨੇ। ਖੇਤ ਗਿੱਲਾ ਹੋਣ ਦੇ ਨਾਲ ਜ਼ਿਆਦਾ ਧੱਸ ਰਹੇ ਨੇ ਹਲ। ਤੁਸੀਂ ਦੇਖ ਸਕਦੇ ਹੋ ਕਿਵੇਂ ਧੂੜ ਠਾਲੀ ਆ ਟਰੈਕਟਰ ਨੇ।
हाँ जी आप परफॉर्मेंस भी देख ली है तो अपने मगर चल भी रहा ट्रैक्टर। ट्रैक्टर का तो जहाज ही है एक किस्म का, क्योंकि जिन्हें भी वीर ने कुछ जानकारी कुछ चीज़ा यहाँ ने कुछ रह जाने, हर एक चीज़ डिफाइन नहीं कर होंगी, कुछ भी कुछ पूछना आ जा कोई टैक्नीकल चीज़ आ कोई इदा दी वीर जी ने गलबात कर सकते हैं। वीर जी अपने नाल ने कुछ जड़ी चीज़ सब तो मिस हुई है ट्रैक्टर बारे या इन्हों की फार्म बारे तुम कुछ भी पूछना तो आप बाई जी हुणा ना नंबर दिने स्क्रीन के उत्ते भी ला देंगे। बाई जी अपना नंबर तो नाम दस दौ दोबारा एक बार फिर असी स्क्रीन के उत्ते ला देंगे जे किसी ने कोई गलबात करनी है कोई जानकारी लैनी है, क्योंकि कला ट्रैक्टर नहीं असी होर दस दी है क्योंकि कंबाइन वगैरह हर एक तरह की चीज़ आ बाई जी हुणी तैयार करते हैं तो आप नंबर दें। हाँ जी बाई जी नंबर दस दौ एक बार। मेरा नाम नछित्र सिंह गिल है वीरे। हाँ जी अपना नंबर है 9875830453। हाँ जी ये नंबर आ वीर जी का, जे किसी ने भी कोई गलबात करनी है तो असी स्क्रीन के उत्ते भी नंबर ये ला देंगे तो तुम गलबात कर सकते हो विजिट कर सकते हो जमा फ्रंट के उत्ते चौंक के बच्चे ही इन्हों की जी स्टैंडर्ड वाली फर्म है, तुम जो मर्जी आके कॉल करके वीर जी ना गलबात कर सकते हो तो आ सकते हो। बहुत बहुत धन्यवाद वीर जी। थैंक यू सो मच। हाँ जी सत श्री अकाल।